अस्सलाम वालेकुम, आदाब ते सत श्री अकाल। मैं शगुफ्ता गिम्मी गिम्मी टीवी यूके तो तुहाडे नाल लिखत ते लिखारी दा एक होर प्रोग्राम लैके हाजिर हाँ। ते अज साडे लिखत जिहड़ियां ने ओह है जनाब दर्द अवलड़े और सच दे बोल, और साडियां लिखारी ने साडे गुरमेल कौर सांगा जी। और गुरमेल बारे मैं तुहानूं दसदा कि इंडिया तो एम ए पंजाबी की, अपना पूरा सफर उतों पढ़ के फिर अपने विआह दे सिलसिले च रोजी रिज़्क दे नाल रब ने इन्हां नूं इंग्लैंड भेजिया। ते हुण कुछ अरसा इन्हां दा कुछ जर्नी इंज रहा कि इन्हां दी आवाज़ बंद हो गई, फिर उहदे बाद दुबारा चली। ते जिस तरह इन्हां ने वो पूरी स्ट्रगल करके एक मजबूत औरत दे राहीं और एक रोल मॉडल तौर पर साडे नाल साहित दे विच कला दे नाल इन्होंने जुड़त की, साडे लई इह बड़ा मान योग है कि असी उन्हां नूं गिमी टीवी दे विच साडे लई उन्होंने अपना टाइम कढ़िया। ते मैं जी आयां नूं आखांगी गुरमेल जी तुहानूं बड़ी मेहरबानी अपना टाइम देण दा। हाँ जी शगुफ्ता जी, बहुत बहुत धन्यवाद मैनू अपने प्रोग्राम च लैण लई, ते बहुत बहुत धन्यवाद गिमी टीवी दा जिहदे राहीं मैनू अपने चार प्रगट करन दा मौका मिलिया। बड़ी मेहरबानी। ते मित्रों ए भी तुहानूं मैं दसदी जावां कि साडे नाल स्क्रीन ते उत्ते साडे कोल इक होर बहुत ही प्यारी शख्सियत बैठियां ने, बिंदर जलालाबाद जी। और तुहानूं पता है बिंदर जी जिहड़ियां ने ओह भी बहुत साहित और कला दे नाल जुड़ियां ने, ब्रॉडकास्टर भी ने और लिखदियां लिखांदियां भी ने, बहुत सोहने शब्दां दा चुनाव करदियां ने। मैं ज़ाती तौर ते इहनां दी फैन हाँ। ओह साडे नाल अज गुरमेल जी होरां दियां किताबां दे और इन्हां दियां शायरी बारे, इन्हां दी शख्सियत बारे एज ए स्पीकर साडे नाल जुड़ियां। बिंदर जी तुहानूं वी गिमी टीवी यूके वल्लों बहुत बहुत जी आयां नूं आखनियां जी। आदाब सत श्री अकाल शगुफ्ता जी, ते गिमी टीवी दा बहुत धन्नवाद सानूं जिहड़ा बुलाया, सानूं मौका दित्ता इत्थे बैठण दा, तुहाडे रूबरू होण दा बहुत धन्नवाद। बिंदर जी तुहाडे तो मैं जानना चाहवांगी पहले कि असी अपनी उचेचे परौणी नूं ते जरा एक मिनट बाद जहमत कि किवें तुसी जुड़त तुहाडी किवें हो गई तुहाडी ते गुरमेल जी दी। असी जुड़ियां सानूं एक अखबार दे विच, असी मैं नाम ही लै दिंदी हां, देश परदेस अखबार विच असां कट्ठियां ने काम कीता। अच्छा। कोई 20 साल तो उपर दा अरसा हो गया असीं इकट्ठियां उत्थे काम कीता। ते फिर देखो एहो जिहा रिश्ता बनिया, रूह दा रिश्ता बन गया कि उस तो बाद अज तक असीं इकट्ठियां, असीं एक होर कंपनी च काम कीता, सिक्योरिटी च काम कीता, मतलब एयरपोर्ट उत्थे भी इकट्ठियां, फिर असीं रेडियो ते इकट्ठियां, फिर असीं साहित दे तौर ते हुण विचर रहे हां। ਇਹ ਤੇ ਕਾਫੀ ਕੁਛ ਲਿਖਦੀ ਹੈ, ਮੈਂ ਥੋੜਾ ਬਹੁਤਾ ਇਹ ਕਰਨ ਚ ਵੀ ਨਹੀਂ ਬਹੁਤਾ। ਖੈਰ ਅਸੀਂ ਇਕੱਠੀਆਂ, ਤੁਸੀਂ ਵੀ ਸਾਨੂੰ ਮਿਲਿਆ, ਆਪਾਂ ਸਾਰੇ ਇਕੱਠੇ ਹੋਏ, ਸੋ ਇਹ ਰਿਸ਼ਤੇ ਜਿਹੜੇ ਏਦਾਂ ਹੀ ਬਰਕਰਾਰ ਰਹਿਣ। ਤੇ ਮੈਨੂੰ ਤੇ ਲੱਗਦਾ ਜੀ ਅਸੀਂ ਚੜ੍ਹਦੇ ਲਹਿੰਦੇ ਪੰਜਾਬ ਦੇ ਇਸ ਡਾਇਸਪੋਰਾ ਦੇ ਵਿੱਚ, ਪੰਜਾਬੀ ਡਾਇਸਪੋਰਾ ਚ ਬੈਠ ਕੇ ਨਾ ਅਸੀਂ ਇੱਕ ਬ੍ਰਿਜ ਬਣੇ ਹੋਏ ਹਾਂ ਇੱਕ ਦੂਜੇ ਨਾਲ, ਮੁਹੱਬਤਾਂ ਦਾ, ਪਿਆਰ ਦਾ, ਮੋਹ ਦਾ, ਹੈ ਨਾ। ਤੇ ਗੁਰਮੇਲ ਜੀ ਤੁਸੀਂ ਸਾਨੂੰ ਕਿਤਾਬਾਂ ਦਿਖਾਵੋ ਤੇ ਦੱਸੋ ਜ਼ਰਾ ਆਪਣੀ ਜ਼ਬਾਨੀ ਕਿ ਤੁਹਾਡੀਆਂ ਕਿਹੜੀਆਂ ਕਿਹੜੀਆਂ ਕਿਤਾਬਾਂ ਆਈਆਂ। ਹਾਂਜੀ, ਇੱਕ ਜੀ ਇਹ ਕਿਤਾਬ ਹੈ ਮੇਰੀ ਦਰਦ ਵੱਲੜੇ। ਦਰਦ ਇਹਨਾਂ ਦਾ ਹਾਂਜੀ ਮੁਖਬੰਧ ਸ਼੍ਰੀ ਰਾਮ ਮੂਰਤੀ ਜੀ, ਜੋ ਅਲਖ ਪੰਜਾਬੀ ਪੇਪਰ ਦੇ ਸੰਪਾਦਕ ਨੇ। ਤੇ ਦੂਸਰੀ ਇਹ ਜੀ ਸੱਚ ਦੇ ਬੋਲ। ਸੱਚ ਦੇ ਬੋਲ, ਹਾਂਜੀ ਸੱਚ ਦੇ ਬੋਲ, ਜਿਹਨਾਂ ਦਾ ਮੁੱਖ ਬੰਧ ਆਪਣੇ ਕੁਲਵੰਤ ਢਿੱਲੋਂ ਜੀ ਨੇ ਲਿਖਿਆ, ਜਿਹੜੇ ਆਪਣੇ ਪੰਜਾਬੀ ਸਾਹਿਤ ਕਲਾ ਕੇਂਦਰ ਯੂਕੇ ਦੇ ਪ੍ਰਧਾਨ ਨੇ। ਹਾਂਜੀ, ਤੇ ਹਾਂਜੀ ਦੋ ਕਿਤਾਬਾਂ ਇਹ। ਅੱਛਾ, ਇਹ ਤੁਸੀਂ ਦੱਸੋ ਕਿ ਤੁਹਾਡੀਆਂ ਦੋਵੇਂ ਕਿਤਾਬਾਂ ਅੱਗੇ ਪਿੱਛੇ ਹੀ ਆ ਗਈਆਂ, ਅਸੀਂ ਤੇ ਕੋਵਿਡ ਚ ਵੀ ਡੀਕਦੇ ਪਏ ਸਾਂ, ਔਰ ਤੁਹਾਡੇ ਅੰਦਰ ਇੱਕ ਕਲਾ ਦਾ ਇੱਕ ਇੰਨਾ ਖਜ਼ਾਨਾ ਮੌਜੂਦ ਆ, ਕਿਵੇਂ ਤੁਸੀਂ ਇਹ ਸਾਰਾ ਵਕਤੇ ਵਕਤੇ ਵਕਤਨ ਲਿਖਦੇ ਰਹੇ ਹੋ ਕਿ ਜਾਂ ਇੱਕ ਆਮਦ ਆਉਂਦੀ ਆ ਤੁਹਾਨੂੰ ਤੇ ਫਿਰ ਕਵਿਤਾ ਤੇ ਨਜ਼ਮਾਂ ਲਿਖਦੇ ਹੋ? ਹਾਂਜੀ, ਇਹ ਐਕਚੁਅਲੀ ਜਦੋਂ ਲੋਕਡਾਊਨ ਦੌਰਾਨ ਥੋੜੀ ਹੀ ਖੜੋਤ ਆ ਗਈ ਸੀ, ਟਾਈਮ ਦੇ ਵਿੱਚ ਥੋੜੀ ਵਿਹਲ ਮਿਲ ਗਈ, ਉਹਨਾਂ ਦਿਨਾਂ ਚ ਮੈਂ ਜਿਹੜੀ ਮੇਰੇ ਗੱਲ ਦਾ ਆਪਰੇਸ਼ਨ ਹੋਇਆ ਜਿਵੇਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਤੇ ਮੈਂ ਬਿਮਾਰ ਰਹੀ ਸੀ
ओदो की मेरी कविता ज्यों ही वापस आई ते मेरे डैड जी पूरे हो गए सी उन्हां दिनां च ही असल च इकट्ठियां ही किन्नी मुसीबत मेरे ते एकदम आ गई सी मैनू थोड़ा डिप्रैशन होया ते उत्ते बाद फिर एक कविता विच फिर वापस आ गए ते मैनू तंदुरुस्ती दित्ती इन्हां ने ते ज्यों ही मैं लिखना शुरू किया तकरीबन 2 साल तो ही हजे हो इना दे विचे इन्ने टाइम दे विच विच ही ज्यों ज्यों लॉकडाउन च मैनू वक्त मिलिया मैं पहला एक किताब अपनी एक्चुअली जदों मैनू थोड़ा अपने लिखण वाले विच दे विचरन दा मौका मिलिया ते उत्थे मैनू कुलवंत मैडम इन्हां ने उत्साहित किया से कहिंदे इक किताब नहीं छपवाई मैं क्या नहीं अजे नहीं ते उह कहिंदे मैं मुखबंद लिखदी हां ते तुसीं कोई हिम्मत करो मैं क्या ठीक है एक पबलिश कराई थोड़े महीने ही होए मेरे कोल कविताओं होर सी मैं चाके उह वी छपवा लई ते फिर गाउण वाले अचानक ही जदों इंटरव्यूज हो रही सी टीवी रेडियो ते हर एक ने मैनू यही कहा कि गाउणा चाहीदा जिवें तुसीं कई बार कहिंदे आ ते उह गाउण दा फिर अपने रूप दविंदर जी आ काल चैनल ते इंटरव्यू कर रहे सीगे उन्हां ने मेरी हैल्प कीती कहिंदे मैं सपोर्ट करां फिर मेरे कोल आए इत्थे ते उन्हां ने मैनू सपोर्ट कीती काफी पहला गीत रिकॉर्ड कराउण लई जो किसानी संघर्ष समर्पित सी ते उहदे बाद फिर मैनू थोड़ा अंदाजा हो गया ते मैं 2 लगातार गीत होर उसे साल च ही कर दिते मीनस सारा बहुत छेती छेती होया हुणे ही मैनू अजे बहुता अरसा नहीं होया लिखदी नूं ते बाकी लिखण बारे कि मैं की लिखदी हां मैं पेपर पेन मेरी जेब च ही हुंदा आ कि इन्ना समा नहीं हुंदा बैठ के लिखण दा जिथे आइडिया आ गया जो आ गया फटाफट पेपर ते ला देना ते फिर लिख के सोचना कि की बन गया हुण गीत या कविता या जा गजल या की बनिया ते उहनूं अपना सोध के लिख लेना बस कलाकार दे अंदर ही सब कुछ हुंदा है तुसीं एक प्योर कलाकार हो एक तुहाडी रूह है एक आर्टिस्टिक रूह आ जिहड़ी कि उह तुहाडे अंदर बस चीजां कठियां हुंदियां जांदियां ते बहुत वधिया गल है ਇਹ ਤੇ ਬਲਕਿ ਤੁਹਾਡੀ ਗੱਲ ਤੋਂ ਮੈਂ ਸਾਡੇ ਜਿਹੜੇ ਸਰੋਤੇ ਦੇਖਦੇ ਪਏ ਨੇ ਸੁਣਦੇ ਪਏ ਨੇ ਇਹ ਕਿ ਕਲਮ ਪੈਨ ਤੇ ਜਿਹਨਾਂ ਕੋਲ ਹੋ ਜਾਵੇ ਜਿਹਦਾ ਸ਼ਬਦਾਂ ਨਾਲ ਰਿਸ਼ਤਾ ਬਣ ਜਾਏ ਪੈਨ ਨਾਲ ਰਿਸ਼ਤਾ ਬਣ ਜਾਏ ਉਹ ਤੇ ਬੜਾ ਹੀ ਕੋਈ ਖੁਸ਼ ਨਸੀਬ ਆ ਰੱਬ ਵੱਲੋਂ ਅੱਛਾ ਕੋਈ ਚੀਜ਼ ਆਪਣੀ ਸੁਣਾਓ ਤੁਸੀਂ ਜ਼ਰਾ ਤੁਹਾਡੇ ਕੋਲੋਂ ਸੁਣੀਏ ਕੁਛ ਤੁਹਾਡੀ ਸ਼ਾਇਰੀ ਹਾਂਜੀ ਕਿਉਂਕਿ ਜਦੋਂ ਇਨਸਾਨ ਬਿਮਾਰ ਔਰਤਾਂ ਮੁਸੀਬਤਾਂ ਥੱਲੇ ਦੱਬਿਆ ਜਾਂਦਾ ਤੇ ਉਹ ਹਿੰਮਤ ਨਹੀਂ ਹੁੰਦੀ ਤੇ ਫਿਰ ਆਪਣੇ ਆਪ ਨੂੰ ਹਿੰਮਤ ਕਰਨ ਲਈ ਸਾਨੂੰ ਮੈਂ ਇਹੀ ਸੁਨੇਹਾ ਬਾਕੀਆਂ ਨੂੰ ਵੀ ਦਿੰਦੀ ਹਾਂ ਹਮੇਸ਼ਾ ਕਿ ਹਿੰਮਤ ਆਪਣੇ ਅੰਦਰੋਂ ਲੱਭੋ ਦੂਜਿਆਂ ਦਾ ਸਹਾਰਾ ਲੈਣ ਦੀ ਬਜਾਏ ਆਪਣੇ ਆਪ ਨੂੰ ਖੜੇ ਕਰੋ ਉਤਸ਼ਾਹਿਤ ਕਰੋ ਤੇ ਮੈਂ ਵੀ ਇਹੀ ਆਪਣੇ ਆਪ ਨੂੰ ਇਹ ਥੋੜਾ ਹਿੰਮਤ ਦੇਣ ਦੀ ਕੋਸ਼ਿਸ਼ ਕੀਤੀ ਤੇ ਮੈਂ ਕਿਹਾ ਵੰਗਾਰਿਆ ਜ਼ਿੰਦਗੀ ਨੂੰ ਇਹ ਜ਼ਿੰਦਗੀ ਜ਼ੁਲਮ ਤੂੰ ਵੀ ਕਰ ਵੇਖ ਲੈ ਅਸੀਂ ਖੜ ਗਏ ਹਾਂ ਤੇਰੇ ਮੋਹਰੇ ਢਾਲ ਬਣ ਕੇ ਹਨੇਰਿਆਂ ਨੂੰ ਕਹਿ ਦੇ ਸਾਡਾ ਰਾਹ ਛੱਡ ਦੇਣ ਹਨੇਰਿਆਂ ਨੂੰ ਕਹਿ ਦੇ ਸਾਡਾ ਰਾਹ ਛੱਡ ਦੇਣ ਅਸੀਂ ਆ ਗਏ ਤੇਰੇ ਰਾਹਾਂ ਚ ਮਸ਼ਾਲ ਬਣ ਕੇ ਸਾਡੀ ਚੁੱਪ ਨੂੰ ਸਮਝ ਬੈਠੀ ਕਮਜ਼ੋਰੀ ਨਾ ਅਸੀਂ ਧੁੰਮਾਂਗੇ ਜ਼ਮਾਨੇ ਤੇ ਧਮਾਲ ਬਣ ਕੇ ਸਾਡੇ ਸਬਰਾਂ ਨੂੰ ਛੱਡ ਦੇ ਪਰਖਣਾ ਤੂੰ ਹੁਣ ਸਾਡੇ ਸਬਰਾਂ ਨੂੰ ਛੱਡ ਦੇ ਪਰਖਣਾ ਤੂੰ ਹੁਣ ਬਹੁਤ ਵਗ ਚੁੱਕੇ ਹੰਝੂ ਵੀ ਨਿਗਾਲ ਬਣ ਕੇ ਕਹਿ ਦੇ ਵੈਰੀਆਂ ਨੂੰ ਸਾਨੂੰ ਹੁਣ ਹੋਰ ਨਾ ਸਤਾਉਣ ਕਹਿ ਦੇ ਵੈਰੀਆਂ ਨੂੰ ਸਾਨੂੰ ਹੁਣ ਹੋਰ ਨਾ ਤਪਾਉਣ ਸੰਗਾ ਅੱਕ ਗਏ ਤੇ ਆ ਜਾਵਾਂਗੇ ਕਾਲ ਬਣ ਕੇ ਅਰੇ ਵਾਹ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਬਹੁਤ ਵਧੀਆ ਜਨਾਬ ਤੁਸੀਂ ਥੋੜਾ ਜਿਹਾ ਲਵੋ ਸਾਹ ਤੇ ਅਸੀਂ ਆਨੇ ਆ ਬਿੰਦਰ ਜੀ ਵੱਲ ਬਿੰਦਰ ਜੀ ਤੁਸੀਂ ਕੀ ਪਾਇਆ ਇਹਨਾਂ ਨੂੰ ਗੁਰਮੇਲ ਸੰਘਾ ਜੀ ਦੀ ਸ਼ਾਇਰੀ ਦੀਆਂ ਦੋਵੇਂ ਕਿਤਾਬਾਂ ਤੁਸੀਂ ਪੜ੍ਹੀਆਂ ਮੈਂ ਤੇ ਸੁਣੀਆਂ ਨੇ ਨਾ ਤੇ ਮੈਨੂੰ ਬਹੁਤ ਇੰਪ੍ਰੈਸ ਕੀਤੀਆਂ ਮਤਲਬ ਇੱਕ ਬਾ ਹਿੰਮਤ ਔਰਤ ਇੱਕ ਐਸੀ ਔਰਤ ਰਿਪ੍ਰੈਜੈਂਟ ਕਰ ਰਹੀ ਹੈ ਜਿਹੜੀ ਕਿ ਦੂਜਿਆਂ ਕੋਲੋਂ ਮਦਦ ਲੈਣ ਦੀ ਬਜਾਏ ਆਪਣੇ ਅੰਦਰੋਂ ਉਹ ਆਪਣੀ ਮਦਦ ਕਰਦੀ ਹੈ ਔਰ ਫਿਰ ਉਹ ਇੱਕ ਮਜ਼ਬੂਤੀ ਨਾਲ ਹਰ ਤਰ੍ਹਾਂ ਦੀਆਂ ਔਕੜਾਂ ਨੂੰ ਵੀ ਝੱਲਦੀ ਹੈ ਤੁਸੀਂ ਇਹਨਾਂ ਦੀ ਸ਼ਾਇਰੀ ਪੜ੍ਹੀ ਹੈ ਤੁਸੀਂ ਇਹਨਾਂ ਬਾਰੇ ਲਿਖਿਆ ਵੀ ਹੈ ਤੇ ਤੁਸੀਂ ਸਾਡੇ ਨਾਲ ਉਹਨਾਂ ਉਹ ਸਾਰੇ ਵਿਚਾਰ ਸਾਂਝੇ ਕਰੋ ਜਿਹੜੇ ਤੁਸੀਂ ਇਹਨਾਂ ਬਾਰੇ ਪੜ੍ਹੇ ਹੈ ਇੱਕ ਦੇਖੋ ਉਹਨੇ ਹੁਣੇ ਹੀ ਗੁਰਮੇਲ ਸਿੰਘਾਂ ਨੇ ਗੱਲ ਕੀਤੀ ਤੇ ਮੈਂ ਪਕੜ ਲਈ ਕਿ ਜਿਹੜੀ ਉਹਨਾਂ ਨੇ ਦੱਸਿਆ ਕਿ ਜਦੋਂ ਮੈਂ ਠੀਕ ਨਹੀਂ ਸੀ ਤੇ ਮੈਨੂੰ ਕਵਿਤਾ ਨੇ ਇਨਡਾਇਰੈਕਟਲੀ ਉਹਨਾਂ ਨੇ ਗੱਲ ਕੀਤੀ ਕਵਿਤਾ ਨੇ ਠੀਕ ਕੀਤਾ ਦੇਖੋ ਕਵਿਤਾ ਜਿਹੜੀ ਉਹ ਤੰਦਰੁਸਤੀ ਦਿੰਦੀ ਹੈ ਤੇ ਪਰ ਜੇ ਬੰਦਾ ਇਸ ਚੀਜ਼ ਨੂੰ ਅਪਣਾਉਂਦਾ ਤੇ ਕਿਉਂਕਿ ਉਹਦੇ ਅੰਦਰ ਪੈਸ਼ਨ ਹੈ ਉਹਦੇ ਅੰਦਰ ਜਨੂਨ ਆ ਇਸ ਚੀਜ਼ ਦਾ ਲਿਖਣ ਦਾ ਤੇ ਪੜ੍ਹਨ ਦਾ ਤੇ ਇਹ ਅੰਦਰ ਉਹਦੇ ਹੈਗੀ ਸੀਗੀ ਪਹਿਲਾਂ ਦੀ ਚੀਜ਼ ਤੇ ਉਹਨੇ
ਜਦੋਂ ਸਿਹਤ ਥੋੜੀ ਜਿਹੀ ਨਹੀਂ ਸੀ ਠੀਕ, ਉਸ ਵੇਲੇ ਵੀ ਕਵਿਤਾ ਨੇ ਉਹਨੂੰ ਹੁਲਾਰਾ ਦਿੱਤਾ ਤੇ ਕਵਿਤਾ ਨੂੰ ਆਪਣਾ ਸਾਥੀ ਬਣਾਇਆ। ਤੇ ਗੁਰਮੇਲ ਸਿੰਘਾਂ ਦੀਆਂ ਮੈਂ ਕਿਤਾਬਾਂ ਦੀ ਗੱਲ ਕਰਾਂ, ਮੈਂ ਦੋਨੇ ਕਿਤਾਬਾਂ ਪੜ੍ਹੀਆਂ ਨੇ। ਮੈਂ ਪਹਿਲੋਂ ਕਵਿਤਾਵਾਂ ਸੁਣਦੀ ਰਹੀ ਤੇ ਮੈਨੂੰ ਪਹਿਲਾਂ ਪਤਾ ਨਹੀਂ ਸੀ ਕਿ ਗਜ਼ਲ ਵੀ ਲਿਖਦੀ, ਗਜ਼ਲ ਬਹੁਤ ਸੋਹਣੀ ਲਿਖਦੀ ਆ, ਹਾਲਾਂਕਿ ਮੈਨੂੰ ਗਜ਼ਲ ਦੇ ਬਾਰੇ ਕੁਛ ਪਤਾ ਸਮਝ ਨਹੀਂ ਹੈਗੀ। ਖੈਰ ਇਹਦੀਆਂ ਪੜ੍ਹੀਆਂ ਗਜ਼ਲਾਂ ਬਹੁਤ ਸੋਹਣੀਆਂ। ਗੁਰਮੇਲ ਸਿੰਘਾਂ ਕਿਤਾਬਾਂ ਲਿਖ ਕੇ ਦਰਦ ਅਵਲ ਲੜੇ ਦੱਸਦੀ ਏ ਤੇ ਸੱਚ ਦੇ ਬੋਲ ਬੋਲਦੀ ਏ। ਆਪਣੇ ਦਾ ਗਮ ਜੀਓ ਤੇ ਜੀਣ ਦੇ ਛੋਟੀ ਜਿਹੀ ਜ਼ਿੰਦਗੀ ਵਰਗੇ ਖਿਆਲਾਂ ਨੂੰ ਗੁਰਮੇਲ ਸਿੰਘਾਂ ਗੀਤਾਂ ਵਿੱਚ ਵਿਸਥਾਰ ਦੇ ਕੇ ਸਰੋਤਿਆਂ ਦੇ ਸਾਹਮਣੇ ਲੈ ਕੇ ਆਉਂਦੀ ਏ। ਬਹੁਤ ਸੋਹਣੇ ਗੀਤ ਗਾਏ, ਪੰਜਾਬੀਆਂ ਦੇ ਧਰਵਾਸ ਦੀ ਗੱਲ ਕਰਦੀ, ਉਹ ਇਤਿਹਾਸ ਦੇ ਪੰਨੇ ਫਰੋਲਦੀ ਜਾਂਦੀ, ਜ਼ਿੰਦਗੀ ਨੂੰ ਸਵਾਰ ਲੈਣ ਦੀ ਚੱਜ ਨਾਲ ਜ਼ਿੰਦਗੀ ਨੂੰ ਜੀਣ ਦੀ ਗੱਲ ਕਰਦੀ ਗੁਰਮੇਲ ਸਿੰਘਾਂ। ਤੇ ਇਹਨਾਂ ਜਦੋਂ ਇਹ ਕਵਿਤਾਵਾਂ ਲਿਖਦੀ, ਇਹੋ ਜਿਹੀਆਂ ਇਹੋ ਜਿਹੀ ਸਿੱਖਿਆ ਦਿੰਦੀ, ਇਹੋ ਜਿਹਾ ਸਬਕ ਛੱਡਦੀ ਜਾਂਦੀ ਹੈ, ਪ੍ਰੇਰਨਾ ਦਿੰਦੀ ਹੈ। ਇਹਦੀਆਂ ਕਵਿਤਾਵਾਂ ਪ੍ਰੇਰਨਾ ਦਿੰਦੀਆਂ ਨੇ, ਗਜ਼ਲਾਂ ਇਹਦੀ ਹਰ ਲਿਖਤ ਇਹਦੇ ਗੀਤਾਂ ਵਿੱਚ ਸਾਨੂੰ ਸਬਕ ਮਿਲਦੇ ਨੇ। ਤੇ ਅਸੀਂ ਮਿਲੀਆਂ ਤੇ ਦੱਸ ਹੀ ਦਿੱਤਾ ਵੀ ਥੋੜਾ ਅਰਸਾ, ਥੋੜਾ ਨੀ ਕਾਫੀ ਅਰਸਾ ਪਹਿਲਾਂ ਦੀਆਂ ਮਿਲੀਆਂ, ਪਰ ਕਿੰਨੇ ਹੋਏ ਨੇ ਭਲਾ ਮਿਲਿਆ ਹੋਇਆ? ਕੋਈ 5-7 ਸਾਲ? ਨਹੀਂ ਨਹੀਂ, 20 ਸਾਲ ਤੋਂ। 20 ਸਾਲ? ਵਾਹ ਵਾਹ ਵਾਹ, 20 ਸਾਲ ਤੋਂ ਵੀ ਉੱਪਰ ਸਮੇਂ ਦੀ ਗੱਲ ਹੈ, ਇਕੱਠਿਆਂ ਨੇ ਕੰਮ ਕੀਤਾ। ਸੋ ਉਸ ਦਿਨ ਤੋਂ ਜਾਣਦੀ ਹੈ ਕਿ ਬੜੀ ਹੀ ਨਰਮਾਈ ਇਹਦੇ ਸੁਭਾਅ ਵਿੱਚ, ਬੜੀ ਨਿਮਰਤਾ, ਬੜੇ ਠਰਾਮੇ ਨਾਲ ਗੱਲ ਕਰਦੀ, ਬੜੇ ਸਾਊ ਸੁਭਾਅ ਦੀ ਹੈ ਤੇ ਅਗਲੇ ਨੂੰ ਕੀਲ ਲੈਣ ਵਾਲੀ ਹੈ। ਵੱਲ ਛਲ ਤੋਂ ਰਹਿਤ ਜਿਹੜੀ ਇਹਦੀ ਸੋਚ ਹੈ, ਕਿਉਂਕਿ ਤੁਹਾਨੂੰ ਪਤਾ ਲੱਗ ਜਾਂਦਾ ਇੰਨੇ ਲੰਬੇ ਅਰਸੇ ਵਿੱਚ ਪਿਓਰ ਸੋਲ। ਸੋ ਜਦੋਂ ਉਹ ਲਿਖਦੀ ਆ ਤੇ ਜਿਹੋ ਜਿਹੇ ਉਹ ਸੁਨੇਹ ਛੱਡਦੀ ਆ, ਉਹ ਯਾਦ ਉਹ ਚੇਤਿਆਂ ਚ ਵੱਸ ਜਾਂਦੇ ਨੇ ਸੁਨੇਹੇ। ਸੋ ਕੁਛ ਸਮਾਂ ਮਿਲਿਆ ਤੇ ਕੁਛ ਮੈਂ ਉਹਦੇ ਕੁਛ ਨਮੂਨੇ ਪੇਸ਼ ਕਰਾਂਗੀ ਥੋੜਾ ਜਿਹਾ ਅੱਗੇ ਜਾ ਕੇ। ਤੇ ਦੂਜੀ ਗੱਲ ਇਹ ਕਿ ਸਰਲ ਸ਼ਬਦਾਂ ਦੇ ਵਿੱਚ ਇੰਨੀ ਵੱਡੀਆਂ ਵੱਡੀਆਂ ਗੱਲਾਂ ਕਹਿ ਜਾਣੀਆਂ, ਉਹ ਬਹੁਤ ਇੱਕ ਨਾ ਵੱਖਰੀ ਕੀ ਕਹਿੰਦੇ ਹੁੰਦੇ ਆ, ਇੱਕ ਵੱਖਰਾ ਹੀ ਢੰਗ ਹੈ, ਇੱਕ ਵੱਖਰਾ ਅੰਦਾਜ਼ ਆ ਉਹਦਾ ਆਪਣਾ, ਕਿ ਜਿਹਦੇ ਵਿੱਚ ਥੀਮ ਇੰਨਾ ਸਪਸ਼ਟ ਹੁੰਦਾ ਤੇ ਫਿਰ ਕਹਿਣ ਗੋਚਰੀ ਗੱਲ ਹੀ ਕੋਈ ਨੀ ਗੀ ਕਿ ਉਹਦੇ ਕੋਲ ਜਿਹੜਾ ਜਨੂਨ ਆ ਨਾ ਉਹ ਬਹੁਤ ਜ਼ਿਆਦਾ। ਤੇ ਉਸ ਜਨੂਨ ਨੂੰ ਜਦੋਂ ਮੈਂ ਦੇਖਦੀ ਮੈਂ ਕਹਿੰਦੀ ਹਮੇਸ਼ਾ ਬਰਕਰਾਰ ਰਹੇ, ਕਿਉਂਕਿ ਜਿਵੇਂ ਉਹਦੀ ਸਿਹਤ ਵਿੱਚ ਠੀਕ ਨਹੀਂ ਸੀ ਤੇ ਥੋੜਾ ਸਮਾਂ ਉਹਨੂੰ ਗੈਪ ਆਇਆ, ਪਰ ਉਹ ਜਿਹੜਾ ਹੁਣ ਉਹ ਗੈਪ ਆ ਉਹ ਇਹਦਾ ਕਵਰ ਹੋ ਜਾਵੇ। ਸਿਹਤ ਦੀ ਹਮੇਸ਼ਾ ਤੰਦਰੁਸਤੀ ਦੀ ਦੁਆ ਕਰਦੇ ਹਾਂ। ਤੇ ਇਹ ਮੈਂ ਗੱਲ ਜ਼ਰੂਰ ਕਹੂੰਗੀ ਕਿ ਕਹਿੰਦੇ ਨੇ ਕਿ ਕੋਈ ਜਾਗੇ ਨਾ ਜਾਗੇ, ਸੂਰਜ ਜਿਹੜਾ ਉਹਦਾ ਕੰਮ ਹੈ ਜਗਾਉਣਾ, ਤੇ ਗੁਰਮੇਲ ਸਿੰਘਾਂ ਦਾ ਕੰਮ ਹੈ ਕਿ ਆਪਣੀਆਂ ਕਵਿਤਾਵਾਂ ਆਪਣੀਆਂ ਲਿਖਤਾਂ ਰਾਹੀਂ ਸੁਨੇਹੇ ਦੇਣੇ ਤੇ ਸਾਰਿਆਂ ਨੂੰ ਸੁਚੇਤ ਕਰਨਾ, ਜਗਾਉਣਾ। ਤੇ ਬਾਕੀ ਇਹ ਵੀ ਬਹੁਤਿਆਂ ਨੀ ਤੇ ਕਿਸੇ ਤੇ ਵੀ ਅਸਰ ਹੁੰਦਾ ਤੇ ਬਹੁਤ ਚੰਗੀ ਗੱਲ, ਕਿਉਂਕਿ ਇਹਦੀਆਂ ਹਮੇਸ਼ਾ ਹੀ ਸੁਨੇਹਿਆਂ ਵਾਲੀਆਂ ਬੜੀਆਂ ਬਾਕਮਾਲ ਲਿਖਤਾਂ ਹੁੰਦੀਆਂ ਨੇ, ਬਹੁਤ ਸਮਾਜ ਨੂੰ ਇਹੋ ਜਿਹੇ ਇਸ਼ੂ ਹੁੰਦੇ ਨੇ ਕਿ ਜਿਹੜਾ ਜੋ ਵੀ ਇਹਨੂੰ ਚੀਜ਼ ਲੱਗਦਾ ਕਿ ਇਹਦੀ ਸੋਚ ਨੂੰ ਜਿੱਥੇ ਆ ਕੇ ਉਹ ਤੰਗ ਕਰਦੀ ਹੈ ਨਾ ਕੋਈ ਚੀਜ਼, ਇਹ ਕਵਿਤਾ ਦਾ ਰੂਪ ਦੇ ਦਿੰਦੀ ਆ। ਤੇ ਬਹੁਤ ਬਹੁਤ ਵਧੀਆ ਬਾਕਮਾਲ ਇਹਦੀ ਸ਼ਾਇਰੀ ਆ ਤੇ ਗਜ਼ਲਾਂ ਤੇ ਇਹਦੇ ਗੀਤ ਵੀ ਜਿਹੜੇ ਆ ਬਹੁਤ ਇੱਕ ਕੀ ਕਹਿੰਦੇ ਆ ਸੁਨੇਹੇ ਦਿੰਦੇ ਨੇ। ਤੁਸੀਂ ਗੱਲ ਕੀਤੀ ਹੈ ਤੇ ਅਸੀਂ ਇਹਨਾਂ ਕੋਲੋਂ ਕਵਿਤਾ ਤੇ ਸੁਣੀ ਹੈ ਤੇ ਤੁਸੀਂ ਗੀਤਾਂ ਦੀ ਵੀ ਗੱਲ ਕੀਤੀ ਹੈ। ਮੈਂ ਸਰੋਤਿਆਂ ਨੂੰ ਦੱਸਦੀ ਜਾਵਾਂ ਕਿ ਇਹਨਾਂ ਦੇ 3 ਗੀਤ ਵੀ ਆ ਚੁੱਕੇ ਨੇ ਮਾਰਕੀਟ 'ਚ, ਜਿਸਾਂ ਕਿ ਇਹਨਾਂ ਨੇ ਵੀ ਦੱਸਿਆ, ਔਰ ਬੜੇ ਪੋਪੂਲਰ ਉਹਨਾਂ ਦੇ ਗੀਤ ਇਹਨਾਂ ਦੇ ਇੱਥੇ, ਔਰ ਖਾਸ ਤੌਰ ਤੇ ਜਦੋਂ ਕਿਸਾਨੀ ਅੰਦੋਲਨ ਸਾਰਾ ਚੱਲਿਆ ਹੋਇਆ ਸੀ ਉਹਦੇ 'ਚ ਸਾਡੇ ਸਾਹਿਤ ਸਭਾ ਦੀਆਂ ਜਿਹੜੀਆਂ ਸਾਹਿਤ ਦੇ ਨਾਲ ਜੁੜੀਆਂ, ਸਾਡੀ ਮੇਰਾ ਖਿਆਲ ਹੈ ਇੱਕ ਸਾਡੀ ਆਪਣੀ ਜਿਹੜੀ ਆਪਣੀ ਸਾਡੀ ਮਿੱਤਰ ਔਰ ਬਹੁਤ ਪਿਆਰੀ ਸਾਥੀ ਸਾਡੀ ਰੂਪ ਜੀ ਨੇ ਵੀ ਗਾਇਆ ਸੀ, ਤੇ ਉਹਦੇ ਬਾਅਦ ਸਾਡੇ ਪੂਰੇ ਉਹ UK ਦੇ ਵਿੱਚ ਦੂਸਰੀਆਂ ਸਾਡੀਆਂ ਗੁਰਮੇਲ ਜੀ ਸੀ, ਔਰ ਜਿਸਾਂ ਕਿ ਦੱਸਿਆ ਕਿ ਉਹ ਜਿਹੜਾ ਗੀਤ ਤੁਸੀਂ ਗਾਇਆ ਸੀ ਜੀਓ ਤੇ ਜੀਨੇ ਦੋ, ਗੁਰਮੇਲ ਜੀ ਇੱਥੇ ਤੇ ਦੁਨੀਆ ਪਈ ਦੀ ਆ ਨਫਸਾ ਨਫਸੀ ਚ, ਤੇ ਇੱਥੇ ਤੇ ਕੋਈ ਨੀ ਕਹਿੰਦਾ, ਲੋਕੀ ਤੇ ਕਹਿੰਦੇ ਬਸ ਮੈਂ ਹੀ ਜੀਵਾਂ ਪਏ ਬਾਕੀ ਜੋ ਮਰਜ਼ੀ ਕਰਾਂ, ਤੇ ਤੁਹਾਡੇ ਜ਼ਿਹਨ ਚ ਕਿਸ ਤਰ੍ਹਾਂ ਆ ਗਿਆ ਜੀਓ ਤੇ ਜੀਨੇ ਦੋ ਦੀ ਗੱਲ ਕਰਨ ਦਾ? ਮੈਨੂੰ ਲੱਗਦਾ ਜਿਹੜਾ ਤਾਂ ਸਹੀ ਇਨਸਾਨ ਦਿਲ ਤੋਂ ਲਿਖਦਾ ਆ, ਮਹਿਸੂਸ ਕਰਦਾ ਆ ਦਰਦ ਆਪਣੇ ਨਾਲ ਨਾਲ ਦੂਜਿਆਂ ਦਾ ਵੀ, ਉਹ ਕਦੀ ਬੁਰਾ ਨਹੀਂ ਸੋਚਦਾ। ਜਿਹੜਾ ਸਿਰਫ ਆਪਣੇ ਵੱਲ ਹੀ ਦੇਖਦਾ ਦੂਜਿਆਂ ਵੱਲ ਨਹੀਂ ਦੇਖਦਾ, ਉਹ ਇਨਸਾਨ ਮਹਿਸੂਸ ਨਹੀਂ ਕਰ ਸਕਦਾ, ਤੇ ਮੋਸਟ ਆਫ ਮੈਨੂੰ ਲੱਗਦਾ ਕਰਦੇ ਆ।
ਤੇ ਜਿਹੜੇ ਦਰਦ ਮਹਿਸੂਸ ਕਰਦੇ ਆ ਤੇ ਉਹ ਹਰ ਇੱਕ ਨੂੰ ਜ਼ਿੰਦਗੀ ਜਿਉਣ ਦਾ ਹੀ ਹਮੇਸ਼ਾ ਸੁਨੇਹਾ ਦੇਣਗੇ, ਕਿਉਂਕਿ ਕੋਈ ਉਹ ਚਾਹੁੰਦੇ ਨੀ ਕਿ ਦੂਜੇ ਵੀ ਲੋਕ ਜਿਹੜੇ ਆ ਸਾਡੇ ਵਾਂਗੂ ਦੁਖੀ ਹੋਣ, ਤੇ ਉਹ ਤਾਂ ਸੁੱਖ ਦਾ ਹੀ ਸੁਨੇਹਾ ਮੰਗਦੇ ਆ ਹਰ ਇੱਕ ਦੇ ਕੋਲੋਂ, ਦੁਆ ਕਰਦੇ ਰੱਬ ਮੋਰੇ ਸੁਖੀ ਰਹਿਣ। ਤੇ ਤੁਸੀਂ ਆਪਣਾ ਤਿੰਨਾਂ ਗੀਤਾਂ ਚ ਜਿਹੜਾ ਵੀ ਤੁਹਾਡਾ ਗੀਤ ਜਿਹੜਾ ਇਹ ਜਿਹੜਾ ਕਲਾ ਦੀ ਚੀਜ਼ ਹੁੰਦੀ ਹੈ ਕਿਸੇ ਕਲਾਕਾਰ ਵਾਸਤੇ ਆਪਣੀ ਔਲਾਦ ਵਾਂਗਰ ਹੁੰਦਾ, ਤੇ ਜਿਹੜਾ ਤੁਹਾਨੂੰ ਸਭ ਤੋਂ ਚੰਗਾ ਲੱਗਦਾ ਕੋਈ ਥੋੜਾ ਜਿਹਾ ਸਾਨੂੰ ਬੋਲ ਸੁਣਾਓ ਨਾ। ਹਾਂਜੀ, ਚੰਗੇ ਤਾਂ ਬਹੁਤ ਸਾਰੇ ਲੱਗਦੇ ਆ, ਪਰ ਮੇਰਾ ਜ਼ਿੰਦਗੀ ਵਾਲਾ ਗੀਤ ਜਿਹੜਾ ਉਹ ਬਹੁਤੇ ਲੋਕਾਂ ਨੇ ਜ਼ਿਆਦਾ ਪਸੰਦ ਕੀਤਾ, ਮੈਂ ਉਹਦੀਆਂ ਚਾਰ ਕੁ ਲਾਈਨਾਂ ਸੁਣਾਉਣੀ ਆ। ਜੀ ਬਿਸਮਿਲ੍ਲਾ। ਪਤਾ ਨਹੀਂ ਕਿ ਸੱਜਣਾ ਕਰਾਉਣੀ ਨੂੰ ਇਹ ਫੇਰੇਦੀ, ਜ਼ਿੰਦਗੀ ਨੀ ਮਾਣੀ ਜਾਵੇ ਹੱਥਾਂ ਵਿੱਚੋਂ ਕਿਰੇ ਦੀ। ਪਤਾ ਨਹੀਂ ਕਿ ਸੱਜਣਾ ਕਰਾਉਣੀ ਨੂੰ ਇਹ ਫੇਰੇ ਦੀ, ਜ਼ਿੰਦਗੀ ਨੀ ਮਾਣੀ ਜਾਵੇ ਹੱਥਾਂ ਵਿੱਚੋਂ ਕਿਰੇ ਦੀ। ਚੱਲੇ ਜਿਹੇ ਪੰਛੀ ਹਾਂ, ਭੋਲੇ ਜਿਹੇ ਪੰਛੀ ਹਾਂ, ਕਿੜਕੀ ਜਿਹੀ ਹੈ ਜ਼ਿੰਦਗੀ, ਜੀਓ ਅਤੇ ਜੂਣ ਦਿਓ, ਨਿੱਕੀ ਜਿਹੀ ਹੈ ਜ਼ਿੰਦਗੀ, ਨਿੱਕੀ ਜਿਹੀ ਹੈ ਜ਼ਿੰਦਗੀ। ਵਾਹ ਵਾਹ ਜੀ ਵਾਹ, ਵਾਹ ਜੀ ਵਾਹ। ਤੁਹਾਡੀ ਆਵਾਜ਼ ਸੀ ਜਿਹੜਾ ਇੰਨਾ ਲੋਚ ਹੈ, ਔਰ ਜਿਹੜਾ ਤੁਸੀਂ ਇੰਜ ਲੈ ਚੁੱਕੇ ਉੱਪਰ, ਔਰ ਆਵਾਜ਼ ਦੇ ਵਿੱਚ ਕੋਈ ਤੁਹਾਡੀ ਮਤਲਬ ਕੋਈ ਉਹਦੇ ਵਿੱਚ ਕਪ ਕਪਾਹਟ ਨਹੀਂ ਹੈ, ਕੀ ਤੁਸੀਂ ਬਕਾਇਦਾ ਕਿਸੇ ਕੋਲੋਂ ਮਿਊਜ਼ਿਕ ਦੀ ਤਾਲੀਮ ਹਾਸਿਲ ਕੀਤੀ ਆ? ਨਹੀਂ ਜੀ, ਮੈਂ ਬਸ ਆਪਣੇ ਤੋਂ ਜਿਹੜੇ ਚੰਗਾ ਗਾਉਣ ਵਾਲੇ ਉਹਨਾਂ ਨੂੰ ਸੁਣਨ ਦੀ ਕੋਸ਼ਿਸ਼ ਕਰਦੀ ਹਾਂ, ਸਿੱਖਣ ਦੀ ਕੋਸ਼ਿਸ਼ ਕਰਦੀ ਹਾਂ। ਤੁਸੀਂ ਗੋਡ ਗਿਫਟਡ ਹੋ ਜੀ, ਬਹੁਤ ਜ਼ਬਰਦਸਤ, ਮਤਲਬ ਤੁਸੀਂ ਖੁਦ ਬਖੁਦ ਕਿੰਨਾ, ਔਰ ਬਹੁਤ ਸੋਹਣੀ ਆਵਾਜ਼ ਹੈ ਤੁਹਾਡੀ। ਅਸੀਂ ਤੁਹਾਨੂੰ ਜ਼ਰੂਰ ਕਹਾਂਗੇ ਕਿ ਤੁਸੀਂ ਆਪਣਾ ਇਹ ਗਾਉਣ ਵਾਲਾ ਸਫ਼ਰ ਕਦੀ ਰੋਕਿਆ ਜੇ ਨਾ, ਕਿਉਂਕਿ ਇਹਦੇ ਨਾਲ ਬਹੁਤ ਸਾਰਿਆਂ ਨੂੰ, ਔਰ ਜਿਹੜੇ ਤੁਹਾਡੇ ਸ਼ਬਦ ਵੀ ਆਪਣੇ ਲਿਖੇ ਦੇ ਨੇ, ਉਹ ਸ਼ਬਦ ਜੋ ਸਿੱਧੇ ਦਿਲ 'ਚ ਜਾ ਕੇ ਅਸਰ ਕਰਦੇ ਆ। ਅੱਛਾ, ਕੋਈ ਇਹ ਦੱਸੋ ਕਿ ਜਿਹੜਾ ਤੁਸੀਂ ਤੁਹਾਡਾ ਸਾਹਿਤ ਦਾ ਸਫ਼ਰ ਹੈ, ਉਹਦੇ ਵਿੱਚ ਤੁਹਾਨੂੰ ਕੋਈ ਔਕੜਾਂ ਆਈਆਂ ਕਿ ਬਸ ਬੜਾ ਸਮੂਥ ਜਿਹਾ ਤੇ ਬੜਾ ਆਰਾਮ ਦੇ ਨਾਲ ਹੀ ਸਾਰਾ ਕੰਮ ਹੁੰਦਾ ਗਿਆ? ਇਹ ਜੀ ਹੈ ਤਾਂ ਬਹੁਤ ਔਕੜਾਂ ਸੀ, ਬਹੁਤ ਜ਼ਿਆਦਾ ਔਕੜਾਂ ਚੋਂ ਨਿਕਲੇ, ਪਰ ਆਪ ਵਰਗੇ ਭੈਣ ਭਰਾਵਾਂ ਦੀਆਂ ਦੁਆਵਾਂ ਸਦਕਾ ਮੈਂ ਸੋਚਦੀ ਹਾਂ ਅੱਜ ਮੈਂ ਜਿੱਥੇ ਇੱਕ ਪੈਰ ਰੱਖਿਆ ਆ, ਹਾਲੇ ਮੇਰਾ ਪਹਿਲਾ ਕਦਮ ਹੀ ਕਹਿ ਸਕਦੇ ਹਾਂ, ਅਜੇ ਮੈਂ ਕਿਸੇ ਪਾਸੇ ਨੀ ਪਹੁੰਚਿਆ, ਜੇ ਸ਼ੁਰੂ ਹੀ ਕੀਤਾ ਆ ਇਸ ਰਸਤੇ ਤੇ ਪੈ ਕੇ, ਚਾਹੇ ਸਿੰਗਿੰਗ ਆ ਗਾਉਣ ਦਾ ਆ ਤੇ ਚਾਹੇ ਗੀਤ ਲਿਖਣ ਦਾ ਚਾਹੇ ਕਵਿਤਾ ਲਿਖਣ ਦਾ ਆ, ਅਜੇ ਮੈਂ ਮੇਰੀ ਸ਼ੁਰੂਆਤ ਆ। ਤੇ ਜਿਵੇਂ ਪੜ੍ਹਾਈ ਲਿਖਾਈ ਤੋਂ ਬਾਅਦ ਇੱਥੇ ਜਦੋਂ ਮੈਂ ਆਈ ਹਾਂ, ਇੱਥੇ ਆ ਕੇ ਕਾਫੀ ਸਾਲ ਜਦੋਂ ਅਸੀਂ ਇਕੱਠਿਆਂ ਨੇ ਕੰਮ ਕੀਤਾ ਦੇਸ਼ ਪ੍ਰਦੇਸ਼ ਸਾਬ ਐਡੀਟਰ ਦੀ ਜੋਬ, ਤੇ ਉਦੋਂ ਮੈਂ ਥੋੜੇ ਸਾਲ ਬਾਅਦ ਹੀ ਮੈਨੂੰ ਘਰ ਦੀਆਂ ਹੀ ਕੁਛ ਮਜਬੂਰੀਆਂ ਕਰਕੇ ਜੋਬ ਛੱਡਣੀ ਪਈ ਸੀ। ਉਹਦੇ ਬਾਅਦ ਫਿਰ ਘਰ ਦੀਆਂ ਹਾਲਾਤ ਜਿਹੜੇ ਆਪਣੇ ਰੋਜ਼ੀ ਰੋਟੀ ਦਾ ਸਮਝ ਲਓ, ਘਰ ਬਾਹਰ ਬਣਾਉਣਾ, ਕਾਫੀ ਸਾਲ ਮੇਰੇ ਕੋਲੋਂ ਇਹ ਖੁੱਸ ਗਈ ਸੀ ਕਲਾ, ਕਿਉਂਕਿ ਮੈਨੂੰ ਹੋਸ਼ ਹੀ ਨਹੀਂ ਰਹੀ ਇਹਨਾਂ ਚੀਜ਼ਾਂ ਦੀ, ਆਪਣੇ ਕੰਮ 'ਚ ਹੀ ਮੈਂ ਇੰਨਾ ਜ਼ਿਆਦਾ ਉਲਝ ਗਈ ਸੀਗੀ। ਹੁਣ ਬੱਚੇ ਥੋੜੇ ਜਿਹੇ ਉਡਾਰੂ ਹੋਏ ਤੇ ਹੁਣ ਮੈਂ ਦੁਬਾਰਾ ਸ਼ੁਰੂ ਕੀਤਾ, ਤੇ ਉਹ ਵੀ ਜਦੋਂ ਬਿਮਾਰ ਹੋਈ ਥੋੜਾ ਮੈਨੂੰ ਵਕਤ ਮਿਲ ਗਿਆ ਆਪਣੇ ਆਪ ਨੂੰ ਦੇਖਣ ਦਾ, ਠੀਕ ਕਰਦੇ ਕਰਦੇ ਬਸ ਏਦਾਂ ਹੀ। ਮੇਰੇ ਪਿਤਾ ਜੀ ਦੀ ਡੈਥ ਵੀ ਹੋਈ ਸੀ ਉਦੋਂ 2-3 ਸਾਲ ਪਹਿਲਾਂ, ਤੇ ਉਹ ਸਾਰਾ ਕੁਛ ਇੱਕਦਮ ਇਕੱਠਾ ਹੀ ਆ ਗਿਆ ਸੀ, ਤੇ ਫਿਰ ਉਹ ਹੌਲੀ ਹੌਲੀ ਕਵਿਤਾ ਵਿੱਚ ਵੀ ਨਿਕਲਣਾ, ਜੋ ਮੈਨੂੰ ਇਹ ਸਹਾਰਾ ਮਿਲ ਗਿਆ ਵਾਪਸ, ਤੇ ਮੈਨੂੰ ਲੱਗਿਆ ਕਿ ਮੈਂ ਬਹੁਤ ਖੁਸ਼ਕਿਸਮਤ ਹਾਂ। ਪਤਾ ਨੀ ਤੁਹਾਡੇ ਵਰਗੇ ਕਿੰਨੇ ਭੈਣ ਭਰਾਵਾਂ ਦੀਆਂ ਦੁਆਵਾਂ ਮੈਨੂੰ ਲੱਗੀਆਂ, ਜੇ ਆਪਾਂ ਦੂਜਿਆਂ ਦਾ ਚੰਗਾ ਕਰਦੇ ਹਾਂ ਤਾਂ ਪਰਮਾਤਮਾ ਕਦੇ ਨਾ ਕਦੇ ਕਿਤੇ ਨਾ ਕਿਤੇ ਚੰਗਾ ਵੀ ਕਰਦਾ ਹੀ ਰਹਿੰਦਾ, ਉਹ ਹਮੇਸ਼ਾ ਹੀ ਸੋਚਦਾ ਹੈ। ਬਿਲਕੁਲ, ਤੁਸੀਂ ਸਹੀ ਕਹਿੰਦੇ ਹੋ। ਅੱਛਾ, ਅਸੀਂ ਇਹ ਕਿਉਂਕਿ ਬਿੰਦਰ ਜੀ ਤੁਹਾਡੇ ਤੁਹਾਨੂੰ ਬਹੁਤ ਪਿਛਲੇ ਕਈ ਵਰ੍ਹਿਆਂ ਤੋਂ ਜਾਣਦੇ ਆ ਜੀ, ਸਾਹਿਤ ਦੇ ਹਵਾਲੇ ਨਾਲ ਵੀ ਜਾਣਦੇ ਆ ਤੇ ਤੁਹਾਡੀ ਸ਼ਖਸੀਅਤ ਦੇ ਹਵਾਲੇ ਨਾਲ ਵੀ ਜਾਣਦੇ ਆ, ਮੈਂ ਇਹ ਜ਼ਰੂਰ ਜਾਣਨਾ ਚਾਹੁੰਦੀ ਹਾਂ, ਜਿਸ ਤਰ੍ਹਾਂ ਅਕਸਰ ਕਿਹਾ ਜਾਂਦਾ ਕਿ ਹਰ ਕਾਮਯਾਬ ਔਰਤ ਦੇ ਪਿੱਛੇ ਮਰਦ ਹੁੰਦਾ ਹੈ, ਔਰ ਹਰ ਕਾਮਯਾਬ ਮਰਦ ਦੇ ਪਿੱਛੇ ਕੋਈ ਨਾ ਕੋਈ ਸਵਾਨੀ ਹੁੰਦੀ ਹੈ, ਤੇ ਤੁਹਾਨੂੰ ਤੁਸੀਂ ਕੀ ਸਮਝਦੇ ਹੋ ਕਿ ਤੁਹਾਨੂੰ ਆਪਣਾ ਜਿਹੜਾ ਇਹ ਸਫ਼ਰ ਆ, ਸਾਹਿਤ ਦਾ ਸਫ਼ਰ ਹੈ, ਇਹਦੇ ਵਿੱਚ ਤੁਹਾਨੂੰ ਕਿੰਨਾ ਕੁ ਸਾਥ ਰਿਹਾ ਕਿਸੇ ਕਾਮਯਾਬ ਮਰਦ ਦਾ ਜਾਂ ਕਾਮਯਾਬ ਪਿੱਛੇ ਸਾਥੀ ਦਾ? ਕੀ ਤੁਸੀਂ ਕਹੋਗੇ ਇਸ ਮੁਲਕ ਵਿੱਚ ਆਉਣ ਵਾਸਤੇ, ਇੰਗਲੈਂਡ ਦੇ ਵਿੱਚ? ਹਾਂਜੀ, ਇੰਗਲੈਂਡ ਵਲੈਤ ਆਪਣੀ ਕੀਮਤ ਜ਼ਰੂਰ ਲੈਂਦਾ ਹੈ ਇੱਥੇ ਰਹਿਣ ਵਾਲਿਆਂ ਕੋਲੋਂ ਹਰ। ਜੀ ਬਿਲਕੁਲ ਬਿਲਕੁਲ, ਤੇ ਮੈਨੂੰ ਵੀ ਤਜਰਬਾ
ਮੈਨੂੰ ਵੀ ਉਹਦੀ ਕੀਮਤ ਦੇਣੀ ਪਈ ਜ਼ਿੰਦਗੀ ਦੇ ਜਿਹੜੇ ਸੁਨਹਿਰੀ ਸਾਲ ਗਵਾ ਕੇ। ਇਹ ਜਿਹੜੀ ਆਪਾਂ ਕਹਿੰਦੇ ਕਿਸੇ ਦਾ ਹੱਥ ਹੁੰਦਾ, ਜਿਹਨਾਂ ਦੇ ਕੋਲ ਹੁੰਦਾ ਆ, ਜਿਹਨਾਂ ਦੇ ਪਿੱਛੇ ਹੱਥ, ਉਹ ਬਹੁਤ ਭਾਗਾਂ ਵਾਲੇ ਲੋਕ ਆ। ਤੇ ਮੇਰੀਆਂ ਕਵਿਤਾਵਾਂ ਚ ਜਿਹੜਾ ਇਹ ਅਗਾਂਹ ਵਧੂ ਸੋਚ ਆ ਜਾਂ ਹਿੰਮਤ ਦੇਣ ਵਾਲੀ ਸੋਚ ਆ, ਉਹ ਇੱਥੋਂ ਹੀ ਉਪਜੀ ਆ ਕਿ ਜੇ ਕੋਈ ਨਹੀਂ ਵੀ ਹੈ, ਇਹ ਨਾ ਸੋਚੋ ਮੇਰੇ ਪਿੱਛੇ ਹੱਥ ਨਹੀਂ ਤੇ ਮੈਂ ਕੁਛ ਨਹੀਂ ਕਰ ਸਕਦਾ, ਮੈਂ ਤਾਂ ਬੈਠ ਜਾਵਾਂ ਚੁੱਪ ਕਰਕੇ। ਜਿੰਨੇ ਵੀ ਮਿਲੇ ਮੈਂ ਹਮੇਸ਼ਾ ਉਹਨਾਂ ਨੂੰ ਵੀ ਹਿੰਮਤ ਦਿੰਦੀ ਤੇ ਮੈਂ ਆਪਣੇ ਅੰਦਰੋਂ ਹੀ ਇਹ ਤਾਕਤ ਲਈ, ਅੰਦਰੋਂ ਹੀ ਬੈਠ ਕੇ ਆਪਣੇ ਆਪ ਨੂੰ ਹਰੋਣਾ ਦਿੱਤਾ ਕਿ ਨਹੀਂ ਅਸੀਂ ਇਹ ਮੈਂ ਕਰ ਸਕਦੀ। ਜਦ ਮੈਨੂੰ ਰੱਬ ਨੇ ਫਿਰ ਮੈਨੂੰ ਜਦ ਜਿਉਂ ਹੀ ਦਿਖਾਇਆ ਕਿ ਮੈਂ ਕਵਿਤਾ ਲਿਖ ਸਕਦੀ ਸੀ, ਮੈਂ ਤੇ ਕਰਦੀ ਰਹੀ ਇੰਨਾ ਕੁਛ, ਮੇਰੀ ਪਤਾ ਨੀ ਕਿੰਨੇ ਰਾਸ਼ਟਰੀ ਅੰਤਰਰਾਸ਼ਟਰੀ ਪੇਪਰਾਂ, ਅਖਬਾਰਾਂ, ਮੈਗਜ਼ੀਨਾਂ ਚ ਮੇਰੀਆਂ ਕਵਿਤਾਵਾਂ ਕਾਲਜ ਦੇ ਟਾਈਮ ਤੋਂ, ਸਕੂਲ ਦੇ ਟਾਈਮ ਤੋਂ ਛਪਦੀਆਂ ਸੀ। ਸਕੂਲ ਕਾਲਜ ਦੇ ਵਿੱਚ ਵੀ ਮੈਂ ਪੰਜਾਬੀ ਮੈਗਜ਼ੀਨ ਦੀ ਪੰਜਾਬੀ ਵਿੰਗ ਦੀ ਐਡੀਟਰ ਰਹੀ ਹਾਂ। ਫਿਰ ਯੂਨੀਵਰਸਿਟੀ ਚ ਵੀ ਮੇਰੀਆਂ ਕਹਾਣੀਆਂ ਕਵਿਤਾਵਾਂ ਛਪੀਆਂ। ਤੇ ਇਸ ਕਰਕੇ ਫਿਰ ਮੈਂ ਆਪਣੇ ਆਪ ਨੂੰ ਨਿਸ਼ਚਾ ਕਰ ਲਿਆ ਕਿ ਨਹੀਂ ਮੈਂ ਕੁਛ ਕਰਨਾ ਆ। ਇਹ ਕਰਨ ਲਈ ਸਾਨੂੰ ਸਹਾਰਾ ਨਹੀਂ ਲੱਭਣ ਦੀ ਜ਼ਰੂਰਤ। ਜੇ ਤੁਸੀਂ ਠਾਣ ਲੈਂਦੇ ਆ ਨਾ, ਹਿੰਮਤ ਕਰ ਲੈਂਦੇ, ਤੁਸੀਂ ਪੈਰ ਰੱਖ ਲਓ ਕਾਫਲੇ ਦੇ ਨਾਲ, ਕਾਫਲਾ ਜੁੜਦਾ ਜਾਂਦਾ ਤੇ ਤੁਸੀਂ ਮਜ਼ਬੂਤ ਹੁੰਦੇ ਜਾਂਦੇ, ਵੱਧਦੇ ਜਾਂਦੇ ਆ। ਚੰਗੇ ਮਾੜੇ ਸਾਰੇ ਤਰ੍ਹਾਂ ਦੇ ਲੋਕ ਮਿਲਦੇ, ਜਿਹੜੇ ਚੰਗੇ ਆ ਉਹਨਾਂ ਦਾ ਸਾਥ ਕਰ ਲਓ, ਜਿਹੜੇ ਦੂਜੇ ਆ ਉਹਨਾਂ ਤੋਂ ਥੋੜਾ ਪਿੱਛੇ ਹੋ ਜਾਓ, ਬੁਰਾ ਕਿਸੇ ਨੂੰ ਲੱਗੋ, ਆਪਣਾ ਕੰਮ ਕਰੀ ਜਾਓ, ਕੰਮ ਚ ਲੱਗੇ ਰਹੋ ਬਸ। ਇਹ ਤੁਸੀਂ ਬੜੀ ਸੋਹਣੀ ਗੱਲ ਕੀਤੀ ਆ। ਇਹੀ ਗੱਲ ਮੈਂ ਬਿੰਦਰ ਜੀ ਕੋਲ ਵੀ ਪੁੱਛਾਂਗੇ ਕਿ ਸਮਾਜ ਕਿਹੋ ਜਿਹਾ ਵੀ ਹੋਵੇ, ਸਮਾਜ ਆਪਣਾ ਮਸ਼ਰਕ ਦਾ ਹੋਵੇ ਜਾਂ ਮਗਰਬ ਦਾ ਹੋਵੇ, ਬਿੰਦਰ ਜੀ ਕੀ ਤੁਸੀਂ, ਕਿਉਂਕਿ ਅਸੀਂ ਅੱਜ ਦੀ ਲਿਖਤ ਤੇ ਲਿਖਾਰੀ ਜਿਹੜਾ ਉਹਦੇ ਚ ਤਿੰਨ ਸਵਾਨੀਆਂ ਬੈਠੀਆਂ। ਇੱਕ ਤਰ੍ਹਾਂ ਦਾ ਅਸੀਂ ਇਨਸਾਨੀਅਤ ਨੂੰ ਵੀ ਰਿਪ੍ਰੈਜੈਂਟ ਕਰ ਰਹੇ ਹਾਂ ਤੇ ਅਸੀਂ ਆਪਣੀ ਜੈਂਡਰ ਨੂੰ ਵੀ ਰਿਪ੍ਰੈਜੈਂਟ ਕਰ ਰਹੇ ਹਾਂ। ਤੇ ਤੁਸੀਂ ਕਿਉਂਕਿ ਦੋਵੇਂ ਮੇਰੀਆਂ ਬਹੁਤ ਉਚੇਚਾ ਪਰੋਣੀਆਂ, ਤੇ ਮੈਂ ਇਹ ਚਾਹਾਂਗੀ ਕਿ ਤੁਹਾਡੇ ਸਾਹਮਣੇ ਆਉਣ ਵਾਲੀ ਜਿਹੜੀ ਹੈ, ਕੋਈ ਦੂਜੀ ਬਿੰਦਰ ਬਣਨਾ ਚਾਹੁੰਦੀ ਹੈ, ਕੋਈ ਉਹਨੂੰ ਉਹ ਜਿਹੜੀਆਂ ਸਫ਼ਰ ਆ ਉਹਦੇ ਚ ਕਿਸ ਤਰ੍ਹਾਂ ਆਸਾਨੀ ਪੈਦਾ ਹੋ ਸਕਦੀ ਹੈ, ਉਹਦੇ ਵਾਸਤੇ ਤੁਸੀਂ ਕੀ ਆਖੋਗੇ? ਬਿਲਕੁਲ, ਜਿਵੇਂ ਤੁਸੀਂ ਗੱਲ ਕੀਤੀ, ਜਿਹੜੀਆਂ ਮੁਸ਼ਕਲਾਂ ਨੇ ਨਾ, ਜੇ ਸਾਨੂੰ ਅਗਰ ਆਉਂਦੀਆਂ ਵੀ ਨੇ, ਮੈਂ ਥੋੜਾ ਜਿਹਾ ਗੁਰਮੇਲ ਦੀ ਗੱਲ ਮੇਰੇ ਅੰਦਰ ਉਹ ਧੱਸ ਗਈ ਕਿ ਜੇ ਆਉਂਦੀਆਂ ਨੇ ਤੇ ਉਹਨਾਂ ਮੁਸ਼ਕਲਾਂ ਨੂੰ ਸਿੱਧੇ ਹੋ ਕੇ ਟੱਕਰਨਾ ਜਿਹੜਾ ਆ ਨਾ, ਉਹ ਸਾਡਾ ਜਿਹੜਾ ਜਜ਼ਬਾ ਸਾਡੇ ਅੰਦਰ ਉਹ ਹੋਣਾ ਚਾਹੀਦਾ ਆ, ਕਿਉਂਕਿ ਬਹੁਤ ਕੁਛ ਆ ਬੰਦੇ ਦੇ ਵਸੋਂ ਬਾਹਰ ਹੁੰਦਾ, ਵਸ ਵਿੱਚ ਨਹੀਂ ਹੁੰਦਾ, ਪਰ ਉਹ ਹਿੰਮਤ ਅੰਦਰੋਂ ਜਗਾਉਣੀ ਪੈਂਦੀ ਆ, ਜਿਵੇਂ ਗੁਰਮੇਲ ਕਹਿ ਰਹੀ ਸੀ। ਸੋ ਮੁਸ਼ਕਲਾਂ ਨਾਲ ਹਮੇਸ਼ਾ ਤਿਆਰ ਰਹਿਣਾ ਚਾਹੀਦਾ, ਤੇ ਜਿਹੜੀ ਜ਼ਿੰਦਾ ਦਿਲੀ ਆ ਉਹ ਇਹਦੀਆਂ ਇਹ ਪ੍ਰਾਹੁਣੀ ਖਾਸ ਆ, ਇਹਦੀਆਂ ਕਵਿਤਾਵਾਂ ਜਿਹੜੀਆਂ ਨੇ ਉਹ ਮੈਂ ਬਹੁਤ ਪੜ੍ਹੀਆਂ ਨੇ, ਅੱਜ ਸਵੇਰ ਤੋਂ ਪੜ੍ਹ ਰਹੀ ਹਾਂ, ਤੇ ਉਹ ਜਿਹੜੀ ਉਹ ਮੇਰੇ ਤੇ ਅੱਜ ਅਸਰ ਹੋਇਆ ਆ ਕਿ ਵਾਕਈ ਉਹ ਜ਼ਿੰਦਾ ਦਿਲੀ ਜਿਹੜੀ ਆ ਨਾ ਜ਼ਿੰਦਗੀ ਦਾ ਨਾਮ ਆ। ਸੋ ਜ਼ਿੰਦਾ ਦਿਲੀ, ਜੇ ਪ੍ਰੋਬਲਮ ਆ ਵੀ ਜਾਂਦੀਆਂ ਨੇ ਤੇ ਉਹਨਾਂ ਦੇ ਨਾਲ ਜਿਹੜਾ ਸਾਹਮਣਾ ਕਰਨਾ ਉਹ ਅਸੀਂ ਕਰਨਾ, ਤੇ ਜੇ ਨਵੀਂ ਸ਼ਗੁਫਤਾ ਵੀ ਹੋਊਗੀ, ਬਿੰਦਰ ਵੀ ਹੋਊਗੀ ਤੇ ਗੁਰਮੇਲ ਵੀ, ਉਹਨਾਂ ਨੂੰ ਉਹ ਜਿਹੜੇ ਮਤਲਬ ਰਾਹ ਅਸੀਂ ਖੁਦ ਲੰਘੇ ਆ ਜਿਹੋ ਜਿਹੇ ਚ, ਅਸੀਂ ਇਹੀ ਕਵਾਂਗੇ ਕਿ ਹਿੰਮਤ ਤੋਂ ਬਿਨਾਂ ਜਿਹੜੀ ਇੱਕ ਜ਼ਰੂਰਤ ਆ ਇੱਕ ਔਰਤ ਦੇ ਵਿੱਚ ਹੋਣੀ ਚਾਹੀਦੀ ਆ, ਤੇ ਉਹ ਜ਼ਰੂਰਤ ਰੱਖ ਕੇ ਮਤਲਬ ਅੱਗੇ ਤੁਰਦੀਆਂ ਜਾਈਏ ਤੇ ਨਵੇਂ ਜਿਹੜੇ ਆ ਰਸਤੇ ਆਪਾਂ ਉਲੀਕੀਏ। ਤੇ ਬਾਕੀ ਆ ਇੱਕ ਗੱਲ ਉਹ ਵੀ ਦੂਸਰੀ ਵੀ ਆ, ਮਰਦ ਦੀ ਵੀ ਮੈਂ ਇਹੀ ਕਹਿੰਦੀ ਨੀ, ਮਰਦ ਔਰਤ ਇੱਕ ਦੂਸਰੇ ਤੇ ਇਹ ਜਿਹੜੀ ਗੱਡੀ ਆ ਨਾ ਨਹੀਂ ਚੱਲਦੀ, ਪਰ ਜੇ ਕਦੀ ਕਿਤੇ ਕੋਈ ਅੜਚਣ ਆ ਜਾਵੇ ਤੇ ਫਿਰ ਜਿੱਥੇ ਕੁਛ ਹੋ ਨਹੀਂ ਸਕਦਾ ਉੱਥੇ ਫਿਰ ਉਹ ਹਿੰਮਤਾਂ ਕੰਮ ਆਉਂਦੀਆਂ ਨੇ। ਸੋ ਇਹ ਜਿਹੜੀ ਆਪਣੇ ਆਪ ਨੂੰ ਤਾਕਤ ਜਿਹੜੀ ਉਹ ਲਿਆਉਣੀ ਪੈਂਦੀ ਆ ਆਪਣੇ ਅੰਦਰ, ਤੇ ਟਾਕਰਾ ਜਿਹੜਾ ਕਰਨ ਵਾਸਤੇ। ਬਹੁਤ ਵਧੀਆ ਗੱਲ ਤੁਸੀਂ ਕੀਤੀ। ਤੇ ਲੋ ਸਾਡੇ ਕੋਲ ਰਹਿ ਗਏ ਜੇ ਜੀ ਅਖੀਰੀ 3 ਮਿੰਟ। ਤੇ ਮੈਂ ਚਾਹਾਂਗੀ ਕਿ ਤੁਸੀਂ ਕੋਈ ਇਹਨਾਂ ਦੇ ਕੋਈ ਸ਼ਬਦ ਤੁਸੀਂ ਬਿੰਦਰ ਜੀ ਆਪਣੇ ਜ਼ਬਾਨੀ ਕੋਈ ਸੁਣਾਉਣਾ ਚਾਹੋ ਤੇ 30 ਸੈਕਿੰਡ। ਜਲਦੀ ਜਲਦੀ ਥੋੜੇ ਜਿਹੇ ਨੋਟ ਕੀਤੇ ਸੀਗੇ, ਮੈਂ ਜਲਦੀ ਜਲਦੀ ਸੁਣਾ ਦਿੰਦੀ। ਇਹਨਾਂ ਨੇ ਜਿਹੜੇ ਗੁਰਮੇਲ ਨੇ ਇਹ ਅਨੁਭਵ ਤੇ ਤਜਰਬਿਆਂ ਦੀਆਂ ਨੀਹਾਂ ਤੇ ਉੱਕਰੇ ਆ ਇਹਦੇ ਸ਼ਬਦ ਜਿਹੜੇ ਗੁਰਮੇਲ ਨੇ ਲਿਖੇ, ਤੇ ਜਦੋਂ ਇਹਨੂੰ ਉਹ ਤੀਰ ਵਾਂਗ ਕੁਛ ਚੁਭਦਾ ਆ ਤੇ ਫਿਰ ਇਹ ਲਿਖ ਦਿੰਦੀ ਆ ਕਿ ਜਿਉਂ ਟੱਪਦਾ ਡੰਗ ਟਪਾਈ ਜਾਂ ਤੂੰ ਗਲਪਿਆ ਢੋਲ ਵਜਾਈ ਜਾਂ ਦਿਲ ਖੋਲੀ ਪਰ ਖੁੱਲੀ ਨਾ, ਇਹ ਦੁਨੀਆਂ ਬੜੀ ਕਸਾਈ ਹੈ। ਅਵੇਅਰ ਵੀ ਕਰਦੀ ਹੈ,
संजम विच जीना चंगा ना पाई हाल दुहाई जा उदम कर छड़ फिकरा संग हक दी कर कमाई जा। सो एहो जी जड़ी जिंदगी आ एहो जे जड़े भावे पेंडे विंगे टेढ़े भी होण पर हिम्मत ना हारिए चलदे जाइए। मेरे ख्याल वक्त हो गया सो गल के दोहां पंजाबां दी गल जानदिया करिए कि जिंदाबाद ते असीं इकट्ठे रहिए इको जिहा साढ़े अंदर इको रंग का खून है ते इको जिहा वास असीं साह लैंदे आ ते असीं इक आ ते असीं इक ही रहिए जिवें आप रल मिल के रहिंदे आ सारे रल मिल के रहिण। गिमी टीवी ते शुभता जी गिमी टीवी तुसीं हो ते बहुत बहुत तुहाडा धन्नवाद बहुत जो सानूं मौका दित्ता बहुत साडे लई ऑनर है जी तुसीं कीता ते असीं आने आ आखरी साडा एक मिनट है ते गुरमेल जी तुसी रोल मॉडल हो साड़ी आज दी आन वाली पीढ़ी दा ते तुसी जिस तरह अपा क्योंकि एक प्रोफेशनल गल कर रही है बहुत सारी अपनी परसनल गल्ला नहीं करते बहरहाल बहुत सारे लोग ने तुहाडे वगरियां होर असी चाहनी है बा हिम्मत और सच दा साथ देन वाली और वलड़े दर्द सह के भी अगे वधन वाली अपने बच्चियां नू ही पालन वाली अपना बाकी काम करने वाली इंग्लैंड च अपना घर भी बनाने वाली तुसी की पैगाम दवोगे अपने वगरियां गुरमेला नू ते अपने कला दे नाल। हां जी मैं कहूंगी जिंदा दिली दे नाल जी लो जिंदगी हिम्मत दा तोपा पर के सी लो जिंदगी मतलब जे असी हिम्मत करनी आ सानू मेहनत भी करनी पैनी आ फिर असी आ जड़े होर दूजा वाल देख के कि उन्हें ए पाया मैं नहीं पाया मेरे कोल है नहीं आ चीजा नहीं कर होनी जे अगे वधना ते आपां नूं दुखी सुखी खा के भी तुरना पैना आ ते सानू अपने दूजा नालों नीवे देख के चलो कि मैं नीवा आ हजे मैं होर अगे वधना होर ये ना सोचो मैं बहुत पर सानू बहुत इम्तिहाना चो भी गुजरना पैंदा आ सानू रोजी रोटी लई भी तुरना पैंदा सानू ये हर मुश्किल का सामना करना पैना जे डट के मुकाबला करन दा मीन्स मुश्किलां दे नाल लोकां नाल नहीं मुश्किलां दे नाल करन दा है ते सारी दुनिया नाल कर सकदे क्योंकि लोग जिवें दे तुसीं आ मेरा तजर्बा आ ओदां ओदां दे ही लोग तुहानूं मिलदे जांदे आ चंगे सुभाअ दे आ तुसीं चंगा बोलना तुहानूं ओदां दे ही तुहाडे दोस्त मिलदे जाणे आ ते जे आपां गलत करदे आ ते सानूं गलत मिलदे ते सो असीं गलत सोच तों गलत विचारां तों गलत कम्मां तों दूर रह के ईमानदारी दी जिंदगी अपने घर दीआं जिम्मेवारियां जो भी साडे आले दुआले जो जो साडीआं जिम्मेवारियां कल्ले अधिकार ना देखिए जिम्मेवारियां नूं भी निभाइए ये जिम्मेवारियां दे नाल नाल असीं अपनी जिंदगी नूं भी नाल तोरीए हिम्मत रखिए ते असीं सानूं कोई भी ताकत नहीं रोक सकदी ते जिंदा दिल रहिए हिम्मत रखिए हमेशा ही कदी ढिंदी कला हर पैर ते आउंदी आ फिर अपने आप नूं उठो चुको सोचो नहीं सूरज फिर चढ़ गया इन्नी नेरी आई जाती मीह आया फिर चढ़ गया सो असीं भी सूरज वांगी होइए बणिए ਮੈਂ ਗੀਤ ਜਿਹੜਾ ਲੋਕਡਾਊਨ ਦਾ ਸਮਾਂ ਚੱਲ ਰਿਹਾ ਸੀ ਉਹਨਾਂ ਦਿਨਾਂ ਚ ਕਿਉਂਕਿ ਲੋਕਾਂ ਨੂੰ ਜ਼ਿੰਦਗੀ ਮੌਤ ਬਾਰੇ ਕੋਈ ਭਰੋਸਾ ਹੀ ਨਹੀਂ ਸੀ ਕੀ ਰਹਿ ਗਿਆ ਤੇ ਉਦੋਂ ਕਿ ਲਿਖਿਆ ਸੀਗਾ ਜੇ ਜਿੰਦੀ ਰਹੀ ਤੇ ਸੱਜਣਾ ਵੇ ਅੰਬਰੀ ਚੰਨ ਤਾਰੇ ਵੇਖਾਂਗੇ ਜੇ ਜਿੰਦੀ ਰਹੀ ਤੇ ਸੱਜਣਾ ਵੇ ਅੰਬਰੀ ਚੰਨ ਤਾਰੇ ਵੇਖਾਂਗੇ ਕਿਤੇ ਬਹਿ ਕੇ ਉੱਚੇ ਟਿੱਲੇ ਤੇ ਕੁਦਰਤ ਦੇ ਨਜ਼ਾਰੇ ਵੇਖਾਂਗੇ ਜੇ ਜਿੰਦ ਰਹੀ ਤੇ ਸੱਜਣਾ ਵੇ ਪਾਣੀ ਵਿੱਚ ਠੇਲ ਕੇ ਜਲ ਬੇੜੀ ਵੇ ਨਦੀ ਕਿਨਾਰੇ ਵੇਖਾਂਗੇ ਡੰਗ ਡੰਗ ਦੀ ਖੁਸ਼ੀ ਤੇ ਰੋਟੀ ਲਈ ਘੁੰਮਦੇ ਵਣਜਾਰੇ ਵੇਖਾਂਗੇ ਜੇ ਜਿੰਦ ਰਹੀ ਤੇ ਸੱਜਣਾ ਵੇ ਹਾਂਜੀ ਕੁਛ ਦੋ ਲਾਈਨਾਂ ਇੱਕ ਹੋਰ ਗੀਤ ਦੀਆਂ ਸੁਣਾ ਜੀ ਬਿਸਮਿਲਲਾ ਬਿਸਮਿਲਲਾ ਚੀਸ ਕਦੇ ਕਦੇ ਇੱਕ ਚੀਸ ਚ ਹੀ ਉੱਠਦੀ ਰਹਿੰਦੀ ਏ ਉੱਠਦੀ ਰਹਿੰਦੀ ਏ ਕਦੇ ਕਦੇ ਇੱਕ ਚੀਸ ਚ ਹੀ ਉੱਠਦੀ ਰਹਿੰਦੀ ਏ
उठदी रहिंदी है जो बन कविता मन मेरे चो उठदी रहिंदी है फुटदी रहिंदी है कदे कदे किचीस जातो जानिया तिया नहीं महफूज किते जातो जानिया तिया नहीं महफूज किते जान मेरी ये सोच सोच के टूटदी रहिंदी है कदे कदे किचीस बहुत बहुत धन्यवादी हैं। वाह मजा आ गया बिंदर जी थोड़ी भी मैं बहुत ज्यादा धन्यवादी हैं जनाब और गिमी टीवी गुरमेल जी थोड़ी भी बहुत शुक्रगुजार है थोड़ी टाइम दा थोड़ी कला दा ते जिन बिंदर जी थोड़े एज ए स्पीकर आन दा ते अपा एनजी साहब दा सफर अपना पंजाबी मिल के चढ़ते पंजाब लेंदे पंजाब सांझा पंजाब सारे प्रोग्राम सुन वाले बहुत बहुत तहे दिल तो धन्यवाद कर दी पंजाबी पंजाबी सांझा पंजाब जिंदाबाद उधर दी आवाज असी इधर लेके आनी है ते मिल जुल के असी पूरी दुनिया च पंजाबी दा नाम बताना है मां बोली दा नाम ते जी जी बिल्कुल बहुत वधिया सर जी रब राखा बहुत मेहरबानी धन्यवाद बहुत धन्यवाद।